अस्सलाम-ओ-अलैकुम, मैं डॉक्टर माहा अपने चैनल फूड और मैडिसन ਦੇ ਨਾਲ ਅੱਜ ਇਸ ਵੀਡੀਓ 'ਚ ਮੈਂ ਸ਼ੇਅਰ ਕਰਨ ਲੱਗੀ ਹਾਂ ਇੱਕ ਬਹੁਤ ਹੀ ਕਾਮਨਲੀ ਜੋ ਇਸਤੇਮਾਲ ਕੀਤਾ ਜਾਂਦਾ ਫਰੂਟ ਜਿਹਨੂੰ ਲੈਮਨ ਆਖ ਲਓ, ਲੀਮੂ ਕਹਿ ਲਓ ਔਰ ਕੁਛ ਲੀਮੂ ਵੀ ਹੁੰਦੇ ਨੇ, ਲਾਈਮ ਵੀ ਹੁੰਦੇ ਨੇ ਜੋ ਕਿ ਜ਼ਿਆਦਾ ਕੋਈ ਖਾਸ ਫਰਕ ਨਹੀਂ ਹੈ। ਔਰ ਮੈਂ ਐਕਚੁਅਲੀ ਬੇਸਿਕ YouTube ਤੇ ਦੇਖ ਰਹੀ ਸਾਂ, ਆਨਲਾਈਨ ਵੀ ਥੋੜੀ ਸਰਚ ਕਰ ਰਹੀ ਸਾਂ ਔਰ ਮੈਂ ਦੇਖ ਰਹੀ ਸਾਂ कि ज़्यादातर जो वीडियोज़ ने यूट्यूब ते वो लीमू दे जो फवायद ने ਉਹਦੇ ਬਾਰੇ ਬਣਾਈਆਂ ਗਈਆਂ ਨੇ ਔਰ ਜਿਹਦੇ 'ਚ ਕੋਈ ਸ਼ੱਕ ਨਹੀਂ ਹੈ। ਲੀਮੂ ਜਿਹੜਾ ਵੀ ਇੱਕ ਐਸਾ ਫਰੂਟ ਹੈ ਜਿਹਦੇ ਬਹੁਤ ਸਾਰੇ ਫਵਾਇਦ ਨੇ, ਲੇਕਿਨ ਕੀ ਸਿਰਫ ਇਹਦੇ ਫਵਾਇਦ ਹੀ ਨੇ ਜਾਂ ਇਹਦੇ ਕੋਈ ਨੁਕਸਾਨਾਤ ਵੀ ਨੇ। ਤੇ ਬਸ ਉਹੀ ਇਸ ਵੀਡੀਓ 'ਚ ਦੇਖਾਂਗੇ ਕਿ ਅਗਰ ਇਹਦੇ ਕੋਈ ਨੁਕਸਾਨਾਤ ਹਨ ਤਾਂ ਉਹ ਕੀ ਨੇ ਔਰ ਕਿਸ ਤਰ੍ਹਾਂ ਨੇ ਔਰ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਉਹਦੇ ਤੋਂ ਬਚਿਆ ਜਾ ਸਕਦਾ ਹੈ ਔਰ ਅਸੀਂ ਇਹ ਲੀਮੂ ਦਾ ਇਸਤੇਮਾਲ ਕਰ ਸਕਦੇ ਹਾਂ ਬਗੈਰ ਕਿਸੇ ਖੌਫ ਦੇ, ਬਗੈਰ ਉਹਦਾ ਕੋਈ ਸਾਈਡ ਇਫੈਕਟਸ ਹੋਏ ਇਨਸ਼ਾਅੱਲਾ ਤਾਲਾ। ਤੇ ਸਭ ਤੋਂ ਪਹਿਲੇ ਕਿ ਇਹ ਜੋ ਫਰੂਟ ਹੈ ਬੇਸਿਕਲੀ ਫਰੂਟ ਹੈ ਔਰ ਜੋ ਇਹਦਾ ਸਾਇੰਟੀਫਿਕ ਨਾਂ ਹੈ ਉਹ ਹੈ ਸਿਟਰਸ ਲਿਮੋਨ। ਔਰ ਇੱਕ ਜੋ ਲੀਮੂ ਸਾਡੇ ਅਸੀਂ ਜੈਸੇ ਅਗਰ ਤੁਸੀਂ ਇੱਧਰ ਦੇਖੋ, ਇੱਕ ਜੋ ਲੀਮੂ ਸਾਡੇ ਕੋਲ ਹੁੰਦਾ ਉਹਦੇ 'ਚ ਤਕਰੀਬਨ 50 mg ਜਾਂ 50 ਮਿਲੀਗ੍ਰਾਮ ਜੋ ਹੈ ਵਾਈਟਾਮਿਨ ਸੀ ਹੁੰਦਾ, ਜੋ ਕਿ ਸਾਡੀ ਜੋ ਡੇਲੀ ਜੋ ਸਾਡੀ ਰਿਕੁਆਇਰਮੈਂਟ ਹੁੰਦੀ ਹੈ, ਜਿੰਨੀ ਸਾਡੀ ਜ਼ਰੂਰਤ ਹੁੰਦੀ ਹੈ ਉਦੋਂ ਤੋਂ ਤਕਰੀਬਨ ਡਬਲ ਹੈ। ਯਾਨੀ ਕਿ ਇਤਨੀ ਸਾਡੀ ਰਿਕੁਆਇਰਮੈਂਟ ਨਹੀਂ ਹੁੰਦੀ, ਲੇਕਿਨ ਉਹ ਡਿਪੈਂਡ ਕਰਦਾ ਹੈ ਕਿ ਸਾਡਾ ਐਕਟੀਵਿਟੀ ਲੈਵਲ ਕੀ ਹੈ ਔਰ ਸਾਡੇ ਜੋ ਮਾਹੌਲ ਹੈ ਉਹ ਕੈਸਾ, ਇਰਦ ਗਿਰਦ ਦੀ ਸਾਡੀ ਹਵਾ ਕੈਸੀ ਹੈ, ਮੌਸਮ ਕੈਸਾ, ਇਹ ਸਭ ਚੀਜ਼ਾਂ ਉਹਦੇ 'ਤੇ ਡਿਪੈਂਡ ਕਰਦੀਆਂ ਨੇ। ਔਰ ਹੁਣ ਦੇਖਣਾ ਕਿ ਇਹਦੇ ਫਵਾਇਦ ਕੀ ਨੇ। ਸਭ ਤੋਂ ਪਹਿਲੇ ਵੇ ਕਿ ਇਹਦੇ ਫਵਾਇਦ ਕੀ ਨੇ। ਫਵਾਇਦ ਬਹੁਤ ਸਾਰੇ ਨੇ ਔਰ ਸਿਰਫ ਇਸ ਵਾਸਤੇ ਮੈਂ ਪੇਪਰ 'ਤੇ ਲਿਖ ਕੇ ਲਿਆਉਂਦੇ ਨੇ ਤਾਂ ਕਿ ਮੈਂ ਕੋਈ ਮਿਸ ਨਾ ਕਰਾਂ, ਨਾ ਹੀ ਇਹਦਾ ਕੋਈ ਫਾਇਦਾ ਔਰ ਨਾ ਹੀ ਨੁਕਸਾਨਾਤ। ਸਭ ਤੋਂ ਪਹਿਲਾ ਜੋ ਫਾਇਦਾ ਹੈ, ਜੋ ਮੈਂ ਪਹਿਲੇ ਵੀ ਕੁਛ ਵੀਡੀਓਜ਼ ਵਿੱਚ ਸ਼ੇਅਰ ਕੀਤਾ ਹੈ, ਬਾਰ-ਬਾਰ ਸ਼ੇਅਰ ਕੀਤਾ ਹੈ ਕਿ ਲੀਮੂ ਕਿਉਂਕਿ ਇਹਦੇ ਅੰਦਰ ਵਾਈਟਾਮਿਨ ਸੀ ਜਿਹਨੂੰ ਅਸੀਂ ਸਿਟਰਿਕ ਐਸਿਡ ਆਖੀਦਾ ਹੈ, ਉਹ ਜਿਹੜਾ ਵੇ ਉਹ ਆਇਰਨ ਦੀ ਜੋ ਐਬਜ਼ੌਰਪਸ਼ਨ ਹੁੰਦੀ ਹੈ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਔਰ ਬਹੁਤ ਅੱਛਾ ਹੈ, ਬਹੁਤ ਮੁਫੀਦ ਹੈ। ਲੇਕਿਨ ਇੱਕ ਚੀਜ਼ ਮੈਂ ਇੱਧਰ ਦੁਬਾਰਾ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜੋ ਆਇਰਨ ਅਸੀਂ ਫਰੂਟਸ ਔਰ ਸਬਜ਼ੀਆਂ ਤੋਂ ਲਈਦੀ ਹੈ ਸਿਰਫ ਉਹਦੇ ਵਾਸਤੇ ਵਾਈਟਾਮਿਨ ਸੀ ਚਾਹੀਦਾ। ਜੋ ਆਇਰਨ ਅਸੀਂ ਰੈਡ ਮੀਟ ਜੈਸੇ ਬੱਕਰੇ ਦਾ ਗੋਸ਼ਤ ਹੋ ਗਿਆ, ਬੀਫ ਹੋ ਗਿਆ, ਉਸ ਗੋਸ਼ਤ ਨੂੰ ਐਬਜ਼ੌਰਬ, ਉਹਦੀ ਜੋ ਆਇਰਨ ਹੈ ਉਹਨੂੰ ਐਬਜ਼ੌਰਬ ਹੋਣ ਵਾਸਤੇ ਵਾਈਟਾਮਿਨ ਸੀ ਦੀ ਜ਼ਰੂਰਤ ਨਹੀਂ ਹੁੰਦੀ। ਲੇਕਿਨ ਜੋ ਲੋਕ ਖਾਸ ਤੌਰ 'ਤੇ ਜੋ ਲੋਕ ਵੀਗਨ ਨੇ, ਵੈਜੀਟੇਰੀਅਨ ਹੋ ਗਏ, ਔਰ ਅਗਰ ਤੁਸੀਂ ਕਿਸੇ ਵਜ੍ਹਾ ਤੋਂ ਰੈਡ ਮੀਟ ਦਾ ਇਸਤੇਮਾਲ ਨਹੀਂ ਕਰ ਰਹੇ ਹੋ, ਬਹੁਤ ਥੋੜ੍ਹਾ ਕਰ ਰਹੇ ਹੋ ਔਰ ਜ਼ਿਆਦਾ ਫਰੂਟਸ ਔਰ ਸਬਜ਼ੀਆਂ 'ਤੇ ਹੀ ਤੁਸੀਂ ਡਿਪੈਂਡ ਕਰ ਰਹੇ ਹੋ, ਤਾਂ ਫਿਰ ਕੋਸ਼ਿਸ਼ ਕਰੋ ਕਿ ਤੁਸੀਂ ਵਾਈਟਾਮਿਨ ਸੀ ਜਿਹੜਾ ਕਿਸੇ ਨਾ ਕਿਸੇ ਸੋਰਸ ਤੋਂ ਜ਼ਰੂਰ ਹਾਸਿਲ ਕਰੋ। ਜੈਸੇ ਲੀਮੂ ਹੋ ਗਿਆ, ਗ੍ਰੇਪ ਫਰੂਟਸ ਹੋ ਗਏ, ਪਾਈਨਐਪਲ ਹੋ ਗਿਆ, ਕੀਵੀ ਹੋ ਗਏ, ਸਟ੍ਰਾਬੇਰੀਜ਼ ਹੋ ਗਏ, ਇਹ ਸਭ ਜਿਹੜੇ ਨੇ ਵਾਈਟਾਮਿਨ ਸੀ ਦਾ ਬਹੁਤ ਅੱਛਾ ਸੋਰਸ ਨੇ। ਇੱਕ ਹੋਰ ਚੀਜ਼ ਜੋ ਮੈਂ ਇੱਧਰ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਚਾय ਔਰ ਕੌਫੀ ਦਾ ਇਸਤੇਮਾਲ ਕਰਦੇ ਹੋ तो कोशिश करो कि तुसी खाने तो पहले और खाने तो बाद तकरीबन आधा घंटा या 1 घंटा जो है कॉफ़ी और चाय का इस्तेमाल ना करो। क्यों? क्योंकि जो चाय और कॉफ़ी होंगी वो वाइटामिन सी की जी एब्जॉर्प्शन है उन्होंने ब्लॉक करती है। तो इसलिए ये कि तुसी ਉਹਦੀ ਟਾਈਮਿੰਗ ਵਿੱਚ ਥੋੜ੍ਹਾ ਅੱਗੇ ਪਿੱਛੇ ਜਿਹੜਾ ਥੋੜ੍ਹਾ ਜਿਹਾ ਕੇਅਰਫੁਲ ਰਹੋ। ਤਕਰੀਬਨ ਅੱਧਾ ਘੰਟਾ ਜਾਂ 1 ਘੰਟਾ ਜਿਹੜਾ ਤੁਸੀਂ ਵੇਟ ਕਰ ਲਵੋ ਚਾय ਜਾਂ ਕੌਫੀ ਵਾਸਤੇ, ਅਤੇ ਉਸ ਤੋਂ ਬਾਅਦ ਤੁਸੀਂ ਚਾय ਜਾਂ ਕੌਫੀ ਪੀ ਲਓ ਕਿਉਂਕਿ ਉਤਨੀ ਦੇਰ ਵਿੱਚ ਉਹ ਐਬਜ਼ੌਰਬ ਹੋ ਜਾਏਗਾ ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਯੂਟੀਲਾਈਜ਼ ਕਰ ਸਕਦੇ ਹੋ। ਵੈਸੇ ਵੀ ਚਾय ਔਰ ਕੌਫੀ ਦਾ ਇੱਕ ਨੁਕਸਾਨ ਜੋ ਹੈ ਕਿ ਉਹਦੇ ਨਾਲ ਖਾਣਾ ਜਿਹੜਾ ਬਹੁਤ ਜਲਦੀ ਨੀਚੇ ਚਲਾ ਜਾਂਦਾ, यानी कि बहुत जल्दी खाने की नाली तो स्टमक तो अगों आता है, तो एज अ रिजल्ट की होगा कि जो डाइजेशन का प्रोसैस होंगे वो बहुत ज़्यादा इफेक्ट होंगे। तो जो न्यूट्रिएंट्स सानू चाहिए होंगे ने जो सारे खाने के ब्रेकडाउन तो सानू मिलते हैं वो नहीं मिल सकते। इसलिए तुसी ये कि थोड़ा जहा गैप जरूर दो खाने तो पहले भी और खाने तो बाद भी चाय और कॉफ़ी का इस्तेमाल। तो एक हो गया आयरन एब्जॉर्प्शन। दूसरा ਇਹਦਾ ਕੀ फ़ायदा है कि कोलेजन जी कोलेजन एक प्रोटीन होंगी है और कोलेजन एक ऐसी प्रोटीन है जो साढ़े जिसम में हर चीज़ को चाहिए होंगी है। तकरीबन हर चीज़ जो है कोलेजन तो बनती है। जैसे साड़ी स्किन हो गई, साड़ियाँ हड्डियाँ हो गई, साढ़े जोड़ हो गए, जो साढ़े जॉइंट्स होंगे ने उन्होंने इर्द गिर्द जो फाइबर्स जैसे लिगामेंट्स हो गए, टेंडन्स हो गए, जोड़ों के दरम्यान जो एक कुशन जिहा होंदा जिन्होंने असीं कार्टिलेज आखीदा है। ਇਹਦੇ ਇਲਾਵਾ ਜੋ ਸਾਡੀਆਂ ਖੂਨ ਦੀਆਂ ਨਾਲੀਆਂ ਹੁੰਦੀਆਂ ਨੇ, ਇਹ ਸਭ ਚੀਜ਼ਾਂ ਜੋ ਨੇ ਉਹਨਾਂ ਨੂੰ ਬਣਨ ਵਾਸਤੇ ਕੋਲੇਜਨ ਦੀ ਜ਼ਰੂਰਤ ਹੁੰਦੀ ਹੈ। ਅਤੇ ਕੋਲੇਜਨ ਜੋ ਹੁੰਦਾ
ਜਦੋਂ ਬਣ ਰਿਹਾ ਹੁੰਦਾ, ਜਿਸ ਪ੍ਰੋਸੈਸ ਤੋਂ ਕੋਲੇਜਨ ਬਣ ਰਹੀ ਹੁੰਦੀ ਹੈ, ਉਹਦੇ ਪ੍ਰੋਸੈਸ ਵਿੱਚ ਇੱਕ ਐਸਾ ਸਟੈਪ ਹੁੰਦਾ ਜਦੋਂ ਵਿਟਾਮਿਨ ਸੀ ਦੀ ਜ਼ਰੂਰਤ ਹੁੰਦੀ ਹੈ ਉਹਨੂੰ ਕੰਪਲੀਟ ਹੋਣ ਵਾਸਤੇ। ਇਸ ਲਈ ਅਗਰ ਵਿਟਾਮਿਨ ਸੀ ਨਹੀਂ ਹੋਏਗਾ, ਕੋਲੇਜਨ ਬਣ ਤੇ ਜਾਂਦੀ ਹੈ, ਲੇਕਿਨ ਇਹ ਕਿ ਜੋ ਕੋਲੇਜਨ ਬਣਦੀ ਹੈ ਉਹ ਬਹੁਤ ਹੀ ਕਮਜ਼ੋਰ ਹੁੰਦੀ ਹੈ, ਬਹੁਤ ਵੀਕ ਹੁੰਦੀ ਹੈ। ਅਤੇ ਐਜ਼ ਅ ਰਿਜ਼ਲਟ ਕੀ ਹੁੰਦਾ ਹੈ ਕਿ ਅਗਰ ਤੁਸੀਂ ਦੇਖੋ ਕਿ ਅਗਰ ਐਸਾ ਇਸ਼ੂ ਹੋਏ, ਅਤੇ ਉਹਦੀ ਇੱਕ ਸਿੰਪਲ ਜਿਹੀ ਮਿਸਾਲ ਹੈ ਕਿ ਤੁਹਾਡੀ ਜੋ ਸਕਿਨ ਹੈ ਉਹ ਬਹੁਤ ਜ਼ਿਆਦਾ ਡਰਾਈ ਔਰ ਡੈਡ ਸੈਲਸ ਬਹੁਤ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦੇ ਨੇ। ਅਤੇ ਇਹੀ ਹਾਲ ਫਿਰ ਬਾਕੀ ਚੀਜ਼ਾਂ ਦਾ ਅੰਦਰ ਹੁੰਦਾ, ਤੁਹਾਨੂੰ ਹੱਡੀਆਂ ਕਮਜ਼ੋਰ, ਜੁਆਇੰਟ ਪੇਨਸ ਹੋ ਸਕਦੀਆਂ ਨੇ, ਅਰਥਰਾਈਟਿਸ ਹੋ ਸਕਦਾ, ਇਹ ਸਭ ਚੀਜ਼ਾਂ। ਇਸ ਲਈ ਵੇ ਕਿ ਜੋ ਅਰਥਰਾਈਟਿਸ ਦੇ ਪੇਸ਼ੈਂਟਸ ਨੇ ਉਹਨਾਂ ਵਾਸਤੇ ਵਿਟਾਮਿਨ ਸੀ ਬਹੁਤ ਹੈਲਪਫੁਲ ਹੁੰਦਾ। ਅਤੇ ਇਸ ਲਈ ਵੇ ਕਿ ਕੋਲੇਜਨ ਸਿੰਥੇਸਿਸ ਵਾਸਤੇ ਵੀ ਵਿਟਾਮਿਨ ਸੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਇੱਕ ਬਹੁਤ ਅੱਛਾ ਸੋਰਸ ਹੈ ਲੀਮੂ ਵਿਟਾਮਿਨ ਸੀ ਦਾ, ਅਤੇ ਉਹਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਇਹਦੇ ਇਲਾਵਾ ਵਿਟਾਮਿਨ ਸੀ ਜੋ ਹੈ, ਜੋ ਸਾਡੇ ਕਿਡਨੀ ਸਟੋਨਸ ਹੁੰਦੇ ਨੇ ਉਹਨਾਂ ਨੂੰ ਬਣਨ ਤੋਂ ਬਚਾਉਂਦਾ। ਇਸ ਲਈ ਇਹ ਵੇ ਕਿ ਉਹਦਾ ਰੈਗੂਲਰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਇਹਦੇ ਇਲਾਵਾ ਸਾਡਾ ਇਮਿਊਨ ਸਿਸਟਮ ਜਿਹੜਾ ਵੇ ਉਹਨੂੰ ਬਹੁਤ ਬੂਸਟ ਕਰਦਾ ਹੈ, ਔਰ ਇਸੀ ਵਜ੍ਹਾ ਤੋਂ ਐਂਟੀ-ਬੈਕਟੀਰੀਅਲ, ਐਂਟੀ-ਫੰਗਲ ਵੀ ਹੈ ਕਿ ਸਾਨੂੰ ਬਹੁਤ ਸਾਰੇ ਇਨਫੈਕਸ਼ਨਸ ਤੋਂ ਵੀ ਇਹ ਬਚਾ ਲੈਂਦਾ ਹੈ। ਫਿਰ ਇਹ ਵੇ ਕਿ ਇਹਦੇ ਅੰਦਰ ਇੱਕ ਕੈਮੀਕਲ ਹੁੰਦਾ ਹੈ ਫਲੈਵੋਨੋਇਡਸ ਜਿਹੜੇ ਹੁੰਦੇ ਨੇ ਐਂਟੀ-ਆਕਸੀਡੈਂਟਸ ਹੁੰਦੇ ਨੇ। ਅੱਛਾ, ਮੈਂ ਇਹਦਾ ਥੋੜ੍ਹਾ ਜਿਹਾ ਦੱਸਾਂ ਕਿ ਐਂਟੀ-ਆਕਸੀਡੈਂਟਸ ਕੀ ਹੁੰਦੇ ਨੇ। ਬੇਸਿਕਲੀ ਸਾਡੇ ਬਾਡੀ ਦੇ ਅੰਦਰ ਜੋ ਵੀ ਅਸੀਂ ਖਾਣਾ ਖਾਈਦਾ ਹੈ, ਜੋ ਚੀਜ਼ਾਂ ਵੀ ਜਾਂਦੀਆਂ ਨੇ, ਤਾਂ ਇੱਕ ਪ੍ਰੋਸੈਸ ਹੁੰਦਾ, ਉਹਦਾ ਤੋੜ ਫੋੜ ਦਾ ਅਮਲ ਹੁੰਦਾ, ਜਿਹਨੂੰ ਅਸੀਂ ਮੈਟਾਬੋਲਿਜ਼ਮ ਹੀ ਆਖੀਦਾ। ਅਤੇ ਉਹ ਬੇਸਿਕਲੀ ਹਰ ਚੀਜ਼ ਅਲਟੀਮੇਟਲੀ ਬਲੱਡ ਵਿੱਚ ਜਾਂਦੀ ਹੈ, ਔਰ ਬਲੱਡ ਤੋਂ ਫਿਰ ਡਿਫਰੈਂਟ ਜੋ ਸਾਡੇ ਔਰਗਨਸ ਹੈ ਉਹਨਾਂ ਦੇ ਵਿੱਚ ਜਾਏਗੀ, ਔਰ ਸਾਰਾ ਇੱਕ ਪ੍ਰੋਸੈਸ ਚੱਲ ਰਿਹਾ ਹੁੰਦਾ। ਉਸ ਸਾਰੇ ਪ੍ਰੋਸੈਸ ਜਿਹੜੇ ਹੁੰਦੇ ਨੇ ਸਾਨੂੰ ਅੱਛੀਆਂ ਚੀਜ਼ਾਂ ਵੀ ਮਿਲਦੀਆਂ ਨੇ, ਔਰ ਕੁਛ ਜਿਹੜੇ ਨੇ ਅੱਛੀਆਂ ਜੋ ਚੀਜ਼ਾਂ ਨਹੀਂ ਹੁੰਦੀਆਂ। ਇੱਕ ਚੀਜ਼ ਹੁੰਦੀ ਹੈ ਫ੍ਰੀ ਰੈਡੀਕਲਸ, ਉਹਨਾਂ ਨੂੰ ਆਖੀਦਾ। ਬੇਸਿਕਲੀ ਆਕਸੀਜਨ ਹੁੰਦੀਆਂ ਨੇ, ਆਕਸੀਜਨ ਜੋ ਨਾਰਮਲ ਹੁੰਦੀ ਹੈ ਉਹ O2 ਹੁੰਦੀ ਹੈ, ਅਤੇ ਇੱਕ ਆਕਸੀਜਨ ਹੁੰਦੀ ਹੈ ਉਹਦੇ 'ਚ ਅਗਰ ਇੱਕ ਐਕਸਟਰਾ ਮੋਲੀਕਿਊਲ ਚਲਾ ਜਾਏ ਅਤੇ ਉਹ ਫ੍ਰੀ ਰੈਡੀਕਲਸ ਬਣ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਆਕਸੀਡੈਂਟਸ ਆਖੀਦਾ ਹੈ। ਔਰ ਆਕਸੀਡੈਂਟਸ ਆਖੀਦਾ ਹੀ ਇਸ ਵਜ੍ਹਾ ਤੋਂ ਕਿਉਂਕਿ ਉਹ ਆਕਸੀਜਨ ਤੋਂ ਜਿਹੜਾ ਥੋੜ੍ਹਾ ਡਰਾਈਵ ਹੋ ਰਿਹਾ ਹੁੰਦਾ ਨੇ। ਅਤੇ ਇਸ ਲਈ ਵੀ ਕਿ ਉਹ ਜਿਹੜੇ ਹੁੰਦੇ ਨੇ ਉਹ ਸਾਡੇ ਸੈਲਸ ਵਾਸਤੇ ਜਿਹੜੇ ਹੁੰਦੇ ਨੇ ਅੱਛੇ ਨਹੀਂ ਹੁੰਦੇ, ਸੈੱਲ ਬ੍ਰੇਕਡਾਊਨ ਬਹੁਤ ਜ਼ਿਆਦਾ ਕਰਦੇ ਨੇ, ਔਰ ਸੋਜ਼ਿਸ਼ ਬਹੁਤ ਜ਼ਿਆਦਾ ਹੁੰਦੀ ਉਹਦੀ ਵਜ੍ਹਾ ਤੋਂ। ਔਰ ਅਗਰ ਜ਼ਿਆਦਾ ਅਰਸੇ ਤੱਕ ਸੋਜ਼ਿਸ਼ ਰਵੇ ਸਾਡੇ ਜਿਸਮ ਵਿੱਚ, ਅਤੇ ਕੈਂਸਰ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਨੇ। ਇਸ ਲਈ ਇਹ ਵੇ ਕਿ ਇਤਨਾ ਜ਼ਿਆਦਾ ਜੋ ਵੇ ਆਕਸੀਡੈਂਟਸ, ਐਂਟੀ-ਆਕਸੀਡੈਂਟਸ ਇਹਨਾਂ ਦੇ ਬਾਰੇ ਜਿਹੜਾ ਵੇ ਇਤਨੀ ਜ਼ਿਆਦਾ ਜੋ ਵੇ ਇਨਫੋਰਮੇਸ਼ਨ ਅੱਜ ਕੱਲ੍ਹ 'ਤੇ ਅਵੇਲੇਬਲ ਹੈ, ਔਰ ਬਹੁਤ ਜ਼ਿਆਦਾ ਇਹਦੇ ਬਾਰੇ 'ਚ ਆਰਟੀਕਲਸ ਨੇ, ਉਹਨਾਂ ਸਭ ਚੀਜ਼ਾਂ ਨੂੰ ਯੂਜ਼ ਕਰਨਾ ਚਾਹੀਦਾ ਜੋ ਐਂਟੀ-ਆਕਸੀਡੈਂਟਸ ਹੈ। ਔਰ ਵਿਟਾਮਿਨ ਸੀ ਇੱਕ ਐਂਟੀ-ਆਕਸੀਡੈਂਟਸ ਹੈ, ਔਰ ਐਂਟੀ-ਆਕਸੀਡੈਂਟ ਹੈ, ਔਰ ਇਹਦੇ 'ਚ ਬੇਸਿਕਲੀ ਫਲੈਵੋਨੋਇਡਸ ਹੁੰਦੇ ਨੇ, ਔਰ ਉਹ ਫਲੈਵੋਨੋਇਡਸ ਜਿਹੜੇ ਹੁੰਦੇ ਨੇ ਉਹ ਐਂਟੀ-ਆਕਸੀਡੈਂਟਸ ਹੁੰਦੇ ਨੇ। ਇਹਦੇ ਇਲਾਵਾ ਕਿਉਂਕਿ ਉਹਦੇ 'ਚ ਫਾਈਬਰ ਹੁੰਦਾ, ਫਾਈਬਰ ਹਰ ਫਰੂਟ ਵਿੱਚ ਹੀ ਫਾਈਬਰ ਹੁੰਦਾ ਹੈ, ਇਸੇ ਤਰ੍ਹਾਂ ਲੀਮੂ ਦੇ ਅੰਦਰ ਵੀ ਹੁੰਦਾ ਹੈ। ਔਰ ਇੱਕ ਜੋ ਬਹੁਤ ਮਿਸਕਨਸੈਪਸ਼ਨ ਹੈ ਲੋਕਾਂ ਦੇ ਅੰਦਰ ਕਿ ਸ਼ਾਇਦ ਲੀਮੂ ਜੋ ਹੈ ਵੇਟ ਲਾਸ ਵਿੱਚ ਹੈਲਪ ਕਰਦਾ, ਜੋ ਕਿ ਕਿਸੇ ਹੱਦ ਤੱਕ ਦਰੁਸਤ ਨਹੀਂ ਹੈ। ਵੇਟ ਮੈਨੇਜਮੈਂਟ ਹੋ ਸਕਦੀ ਹੈ ਕਿ ਜੋ ਤੁਹਾਡੇ ਐਕਸਟਰਾ ਜੋ ਟੌਕਸਿਨਸ ਵਗੈਰਾ ਜੋ ਹੁੰਦੇ ਨੇ ਉਹਨਾਂ ਨੂੰ ਐਲੀਮੀਨੇਟ ਕਰਨ ਵਿੱਚ, ਜਾਂ ਜੈਸੇ ਐਂਟੀ-ਆਕਸੀਡੈਂਟਸ ਹੈ ਤਾਂ ਤੁਹਾਨੂੰ ਜਿਹੜੀ ਸੋਜ਼ਿਸ਼ ਵਗੈਰਾ ਹੋਏਗੀ ਉਹਨੂੰ ਖ਼ਤਮ ਕਰਨ ਵਿੱਚ ਹੈਲਪ ਕਰਦਾ, ਅਤੇ ਆਟੋਮੈਟਿਕਲੀ ਜਿਹੜਾ ਥੋੜ੍ਹਾ ਬਹੁਤ ਜੋ ਐਕਸਟਰਾ ਵੇਟ ਹੁੰਦਾ ਤੁਸੀਂ ਉਹਨੂੰ ਉਦੋਂ ਖ਼ਤਮ ਹੋ ਸਕਦਾ। ਲੇਕਿਨ ਅਗਰ ਇਹ ਆਖਿਆ ਜਾਏ ਕਿ ਵੇਟ ਲਾਸ ਵਿੱਚ ਹੈਲਪ ਕਰਦਾ ਤਾਂ ਉਹ ਦਰੁਸਤ ਨਹੀਂ ਹੈ, ਲੇਕਿਨ ਹਾਂ ਵੇਟ ਮੈਨੇਜਮੈਂਟ ਜ਼ਰੂਰ ਹੋ ਸਕਦੀ ਹੈ। ਅਤੇ ਇਹ ਹੋ ਗਿਆ ਕੁਛ ਇਹਦੇ ਜੋ ਮੇਜਰ ਜੋ ਅੱਛੇ ਫਵਾਇਦ ਹੈ। ਹੁਣ ਇਹ ਦੇਖਣਾ ਹੈ ਕਿ ਇਹਦੇ ਨੁਕਸਾਨਾਤ ਕੀ ਨੇ। ਨੁਕਸਾਨਾਤ ਜੋ ਨੇ ਸਭ ਤੋਂ ਪਹਿਲੇ ਵੇ ਕਿ ਕਿਉਂਕਿ ਜੈਸਾ ਕਿ ਇਹਦਾ ਨਾਂ ਹੈ ਵਿਟਾਮਿਨ ਸੀ, ਇਹਨੂੰ ਸਿਟਰਿਕ ਐਸਿਡ ਆਖੀਦਾ ਹੈ। ਇਹ ਐਸਿਡ ਹੈ, ਐਸਿਡ ਮਤਲਬ ਤੇਜ਼ਾਬ ਹੈ, ਔਰ ਇਹ ਬਹੁਤ ਸਟਰੋਂਗ ਐਸਿਡ ਹੈ। ਅਗਰ ਔਰ ਇੱਕ ਚੀਜ਼ ਤੁਸੀਂ ਪਲੀਜ਼ ਕਦੀ ਨਹੀਂ ਕਰਨੀ ਕਿ ਤੁਸੀਂ ਡਾਇਰੈਕਟਲੀ ਲੈਮਨ ਜੂਸ ਨੂੰ ਕਦੀ ਵੀ ਨਹੀਂ ਪੀਣਾ। ਹਮੇਸ਼ਾ ਜੋ ਹੈ ਕੋਸ਼ਿਸ਼ ਕਰੋ ਕਿ ਤੁਸੀਂ ਲੈਮਨ ਜੂਸ ਜੋ ਹੈ ਉਹਨੂੰ ਡਾਇਲਿਊਟ ਕਰਕੇ ਪੀਓ, ਕਿਸੇ ਨਾ ਕਿਸੇ ਚੀਜ਼ ਵਿੱਚ ਐਡ ਕਰਕੇ, ਜੈਸੇ ਆਪਣੇ ਕਹਿਵੇ 'ਚ ਜਾਂ ਜੋ ਹਰਬਲ ਟੀਜ਼ ਵਗੈਰਾ ਹੁੰਦੀਆਂ ਨੇ ਉਹਦੇ 'ਚ ਤੁਸੀਂ ਐਡ ਕਰ ਲਓ, ਕਿਉਂਕਿ ਇਹ ਐਸਿਡ ਹੁੰਦਾ, ਔਰ ਅਗਰ ਤੁਸੀਂ ਡਾਇਰੈਕਟ ਇਹਨੂੰ ਲਵੋ ਜਾਂ ਜ਼ਿਆਦਾ ਅਮਾਊਂਟ ਵਿੱਚ ਲਵੋਗੇ ਅਤੇ ਨੰਬਰ 1 ਇਹ ਕਿ ਜਿਹੜੇ ਤੁਹਾਡੇ, ਕਿਉਂਕਿ ਜਿਹੜੇ ਦਾਂਤ ਹੁੰਦੇ ਨੇ ਸਾਡੇ ਉਹਨਾਂ ਦੇ ਇਰਦ ਗਿਰਦ ਇੱਕ ਪ੍ਰੋਟੈਕਟਿਵ ਕੋਟਿੰਗ ਹੁੰਦੀ ਹੈ ਜਿਹਨੂੰ ਅਸੀਂ ਐਨਾਮਲ ਆਖੀਦਾ ਹੈ। ਅਤੇ ਅਗਰ ਤੁਸੀਂ ਬਹੁਤ ਜ਼ਿਆਦਾ ਲੈਮਨ ਜੂਸ ਲੈ ਰਹੇ ਹੋ ਜਾਂ ਉਹਦਾ ਇਸਤੇਮਾਲ ਕਰ ਰਹੇ ਹੋ ਡਾਇਲਿਊਟ ਕੀਤੇ ਬਗੈਰ, ਈਵਨ ਅਗਰ ਤੁਸੀਂ ਡਾਇਲਿਊਟ ਵੀ ਕਰ ਰਹੇ ਹੋ ਤਾਂ ਤੁਸੀਂ ਜ਼ਿਆਦਾ ਇਸਤੇਮਾਲ ਨਾ ਕਰੋ। ਜਿਹੜਾ ਐਨਾਮਲ ਹੈ ਉਹਦੀ ਇਰੋਜਨ ਹੋਏਗੀ, ਉਹ ਖ਼ਤਮ ਹੋ ਜਾਂਦਾ, ਔਰ
ਉਹਦਾ ਨੁਕਸਾਨ ਇਹ ਹੋਏਗਾ ਕਿ ਫਿਰ ਜ਼ਾਹਿਰੀ ਗੱਲ ਹੈ ਤੁਹਾਡੇ ਜਿਹੜੇ ਦੰਦ ਨੇ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦੇ। ਇਹਦੇ ਇਲਾਵਾ ਹੁੰਦਾ ਹੈ ਕਿ ਕਿਉਂਕਿ ਇਹ ਬਹੁਤ ਜ਼ਿਆਦਾ ਐਸਿਡਿਕ ਹੈ, ਅਤੇ ਜੋ ਸਾਡਾ ਗਲਾ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਇਰੀਟੇਸ਼ਨ ਹੁੰਦੀ ਹੈ। ਬਹੁਤ ਸਾਰੇ ਐਸੇ ਲੋਕ ਹੁੰਦੇ ਨੇ ਜਿਹਨਾਂ ਨੂੰ ਸੋਰ ਥਰੋਟ ਹੋ ਜਾਂਦਾ, ਉਹਨਾਂ ਦਾ ਗਲਾ ਖਰਾਬ ਹੋ ਜਾਂਦਾ। ਅਤੇ ਇਸ ਲਈ ਇਹ ਕਿ ਇਹਦਾ ਇਸਤੇਮਾਲ ਬਹੁਤ ਦੇਖ ਕੇ ਕਰਨਾ ਤੁਸੀਂ ਕਰਨਾ। ਇਹਦੇ ਇਲਾਵਾ ਉਹ ਸਾਰੇ ਪੇਸ਼ੈਂਟਸ ਜਿਨ੍ਹਾਂ ਨੂੰ ਸਟਮਕ ਅਲਸਰਸ ਨੇ, ਮੈਦੇ ਦੇ ਅਲਸਰਸ ਨੇ, ਜਾਂ ਮੈਦੇ ਵਿੱਚ ਕੋਈ ਸੋਜ਼ਿਸ਼ ਹੈ ਜਿਹਨੂੰ ਅਸੀਂ ਗੈਸਟਰਾਈਟਿਸ ਆਖੀਦਾ। ਇੱਕ ਹੋਰ ਡਿਜ਼ੀਜ਼ ਹੁੰਦੀ ਹੈ ਜਿਹਨੂੰ ਅਸੀਂ ਗਰਡ ਆਖੀਦਾ। ਉਹਦੇ 'ਚ ਬੇਸਿਕਲੀ ਕੀ ਹੁੰਦਾ ਕਿ ਸਾਡਾ ਜੋ ਤੇਜ਼ਾਬ ਹੁੰਦਾ ਉਹ ਸਟਮਕ ਤੋਂ ਨਿਕਲ ਕੇ ਵਾਪਸ ਗਲੇ ਦੀ ਤਰਫ ਆ ਰਿਹਾ ਹੁੰਦਾ। ਅਤੇ ਐਸੀ ਸਿਚੁਏਸ਼ਨ ਵਿੱਚ ਵੀ ਤੁਸੀਂ ਬਹੁਤ ਦੇਖ ਕੇ ਲੈਮਨ ਜੂਸ ਦਾ ਇਸਤੇਮਾਲ ਕਰਨਾ। ਮੈਂ ਇੱਕ ਨੈਕਸਟ ਵੀਡੀਓ 'ਚ ਕੁਛ ਸ਼ੇਅਰ ਕਰਾਂਗੀ ਤੁਹਾਡੇ ਨਾਲ ਆਈਡੀਆਜ਼ ਕਿ ਐਸੇ ਪੇਸ਼ੈਂਟਸ ਕਿਸ ਤਰ੍ਹਾਂ ਲੀਮੂ ਦਾ ਇਸਤੇਮਾਲ ਕਰ ਸਕਦੇ ਨੇ, ਲੇਕਿਨ ਇਹ ਕਿ ਬਹੁਤ ਕੇਅਰਫੁਲੀ ਔਰ ਆਪਣੇ ਡਾਕਟਰ ਦੇ ਮਸ਼ਵਰੇ ਦੇ ਨਾਲ ਤੁਸੀਂ ਇਸਤੇਮਾਲ ਕਰਨਾ, ਕਿਉਂਕਿ ਉਹਦੇ ਨਾਲ ਕੀ ਹੋਏਗਾ ਕਿ ਪਹਿਲੇ ਹੀ ਐਸਿਡ ਬਹੁਤ ਜ਼ਿਆਦਾ ਹੈ, ਅਤੇ ਇੱਕ ਹੋਰ ਤੁਸੀਂ ਐਸਿਡਿਕ ਚੀਜ਼ ਲੈ ਕੇ ਜਾ ਰਹੇ ਹੋ ਅਤੇ ਫਰਦਰ ਜਿਹੜਾ ਵੇ ਉਹ ਤੁਸੀਂ ਐਡ ਕਰ ਰਹੇ ਹੋ, ਅਤੇ ਉਹਦੇ ਨਾਲ ਫਰਦਰ ਐਸਿਡ ਜ਼ਿਆਦਾ ਹੋਏਗਾ। ਔਰ ਇਹ ਬੇਸਿਕਲੀ ਜਿੱਤੀ ਲਾਈਨਿੰਗ ਹੁੰਦੀ ਹੈ ਸਾਡੇ ਜੋ ਖਾਣੇ ਦੀ ਨਾਲੀ ਹੁੰਦੀ ਹੈ, ਸਟਮਕ ਹੁੰਦੀ ਹੈ, ਉਹ ਬਹੁਤ ਮਿਊਕਸ ਮੈਂਬਰੇਨਸ ਹੁੰਦੀਆਂ ਨੇ ਜੋ ਬਹੁਤ ਹੀ ਫਰਜਾਈਲ ਹੁੰਦੀਆਂ ਨੇ, ਬਹੁਤ ਸੌਫਟ ਹੁੰਦੀਆਂ ਨੇ, ਬੜੀ ਈਜ਼ੀਲੀ ਜਿਹੜਾ ਹੈ ਐਸਿਡ, ਅਗਰ ਐਸਿਡ ਜ਼ਿਆਦਾ ਹੋਏ ਤਾਂ ਉਹ ਉਹਨਾਂ 'ਚ ਇਰੋਜਨ ਹੋ ਜਾਂਦੀ ਹੈ। ਇਸ ਲਈ ਤੁਸੀਂ ਉਹਨਾਂ ਸਿਚੁਏਸ਼ਨ ਵਿੱਚ ਵਿਟਾਮਿਨ ਸੀ ਜਿਹੜਾ ਅਵੋਇਡ ਕਰੋ। ਇੱਕ ਇਹ ਹੋ ਗਿਆ। ਔਰ ਕੁਛ ਲੋਕਾਂ ਨੂੰ ਲੀਮੂ ਦੇ ਨਾਲ ਨੌਜ਼ੀਆ ਵੀ ਹੋ ਜਾਂਦਾ, ਜਦ ਦਿਲ ਖਰਾਬ ਹੋਣਾ। ਉਹ ਬੇਸਿਕਲੀ ਇਹੀ ਚੀਜ਼ਾਂ ਹੁੰਦੀਆਂ ਨੇ, ਅਗਰ ਕੋਈ ਇਨਫਲੇਮੇਸ਼ਨ ਚੱਲ ਰਹੀ ਹੈ, ਗਰਡ ਹੈ, ਅਤੇ ਐਸੀ ਸਿਚੁਏਸ਼ਨ ਅਗਰ ਤੁਸੀਂ ਐਸਿਡ ਜ਼ਿਆਦਾ ਹੋ ਜਾਏਗਾ ਅਤੇ ਉਹ ਉਹਦੇ ਨਾਲ ਨੌਜ਼ੀਆ ਵਗੈਰਾ ਵੀ ਹੋ ਜਾਣਾ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਆਮ ਜ਼ੁਬਾਨ ਵਿੱਚ ਆਖੀਦਾ ਜੀ ਦਿਲ ਖਰਾਬ ਹੋ ਰਿਹਾ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਇੱਕ ਹੋਰ ਚੀਜ਼ ਹੈ ਕਿ ਤੁਸੀਂ ਕਦੇ ਵੀ ਲੀਮੂ ਦਾ ਬਹੁਤ ਜ਼ਿਆਦਾ ਇਸਤੇਮਾਲ ਨਾ ਕਰੋ, ਕਿਉਂਕਿ ਅਗਰ ਲੀਮੂ ਦਾ ਜ਼ਿਆਦਾ ਇਸਤੇਮਾਲ ਕਰੋ ਤਾਂ ਸਕਿਨ ਤੁਸੀਂ ਦੇਖੋਗੇ ਕਿ ਬਹੁਤ ਡਰਾਈ ਹੋ ਜਾਂਦੀ ਹੈ। ਅੱਜ ਕੱਲ੍ਹ ਜਿਤਨੇ ਵੀ ਸਕਿਨ ਪ੍ਰੋਡਕਟਸ ਨੇ, ਅੱਜ ਕੱਲ੍ਹ ਕੀ ਬਹੁਤ ਅਰਸੇ ਤੋਂ ਜਿਤਨੇ ਵੀ ਸਕਿਨ ਪ੍ਰੋਡਕਟਸ ਹੈ ਔਰ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਇਸਤੇਮਾਲ ਹੋ ਰਹੇ ਨੇ, ਉਹਨਾਂ ਦੇ ਵਿੱਚ ਵਿਟਾਮਿਨ ਸੀ, ਉਹਦੇ ਸੀਰਮਸ ਔਰ ਬਹੁਤ ਕੁਛ ਆ ਰਿਹਾ। ਈਵਨ ਵਿਟਾਮਿਨ ਸੀ ਦੀਆਂ ਟੈਬਲੇਟਸ ਵੀ ਨੇ, ਔਰ ਕੁਛ ਪਾਊਡਰਸ ਮਿਲਦੇ ਨੇ ਜੋ ਕਿ ਬਹੁਤ ਹੀ ਡੇਂਜਰਸ ਨੇ। ਮੈਂ ਦੇਖ ਰਹੀ ਸਾਂ ਕਿ ਇੱਕ ਪਾਊਡਰ ਤਕਰੀਬਨ 1000 ਮਿਲੀਗ੍ਰਾਮ ਦਾ ਇੱਕ ਸਾਸ਼ੇ ਵੇ, ਉਹਨੂੰ ਤੁਸੀਂ ਮਿਕਸ ਕਰਕੇ ਪੀ ਸਕਦੇ ਹੋ, ਲੇਕਿਨ ਉਹ ਬਹੁਤ ਡੇਂਜਰਸ ਹੈ, ਬਹੁਤ ਜ਼ਿਆਦਾ ਤੁਹਾਡੀ ਸਕਿਨ ਡਰਾਈ ਹੋ ਸਕਦੀ ਹੈ। ਔਰ ਇੱਕ ਹੋਰ ਜੋ ਚੀਜ਼ ਹੋ ਸਕਦੀ ਕਿ ਅਗਰ ਤੁਸੀਂ ਇਤਨੀ ਲਾਰਜ ਅਮਾਊਂਟਸ ਵਿੱਚ ਵਿਟਾਮਿਨ ਸੀ ਲੈਂਦੇ ਹੋ ਅਤੇ ਉਹਦੇ ਨਾਲ ਕੀ ਹੋਏਗਾ ਕਿ ਕਿਡਨੀਜ਼ ਵੀ ਡੈਮੇਜ ਹੋ ਜਾਂਦੀਆਂ ਨੇ, ਜੋ ਕਿ ਐਨਰਜੀ ਡਰਿੰਕਸ ਵਿੱਚ ਵੀ ਇੱਕ ਬਹੁਤ ਵੱਡਾ ਇਸ਼ੂ ਹੈ। ਉਹ ਵੀ ਹਰ ਚੀਜ਼ ਬਹੁਤ ਜ਼ਿਆਦਾ ਅਮਾਊਂਟ ਵਿੱਚ ਹੁੰਦੀ ਹੈ, ਔਰ ਜਦੋਂ ਬਹੁਤ ਜ਼ਿਆਦਾ ਅਮਾਊਂਟ ਵਿੱਚ ਹੋਏਗੀ ਅਤੇ ਉਹਦਾ ਨੁਕਸਾਨ ਕੀ ਹੁੰਦਾ ਕਿ ਕਿਡਨੀਜ਼ ਜਿਹੜੀਆਂ ਨੇ ਉਹ ਫੇਲ ਹੋ ਸਕਦੀਆਂ ਨੇ। ਇਸ ਲਈ ਇਹ ਕਿ ਜੋ ਮੋਡਰੇਸ਼ਨ ਹੈ ਉਹ ਬਹੁਤ ਜ਼ਰੂਰੀ ਹੈ। ਇਹਦੇ ਇਲਾਵਾ ਇੱਕ ਇਹ ਚੀਜ਼ ਹੁੰਦੀ ਹੈ ਕਿ ਕੁਛ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਿਟਰਸ ਐਲਰਜੀਜ਼ ਹੁੰਦੀਆਂ ਨੇ, ਖਾਸ ਤੌਰ 'ਤੇ ਉਹ ਸਭ ਲੋਕ ਜਿਨ੍ਹਾਂ ਨੂੰ ਪੋਲਨ ਔਰ ਗ੍ਰਾਸ ਪੋਲਨ ਹੁੰਦੀ ਹੈ, ਅਗਰ ਉਹਦੇ ਤੋਂ ਐਲਰਜਿਕ ਨੇ ਤਾਂ ਉਹਨਾਂ ਨੂੰ ਸਿਟਰਸ ਐਲਰਜੀਜ਼ ਹੋ ਸਕਦੀਆਂ ਨੇ। ਇਸ ਲਈ ਅਗਰ ਤੁਹਾਨੂੰ ਐਸੇ ਸਿਟਰਸ ਚੀਜ਼ਾਂ ਤੋਂ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਪਲੀਜ਼ ਆਪਣੇ ਪਹਿਲੇ ਤਾਂ ਤੁਸੀਂ ਚੈੱਕ ਕਰਾਓ ਕਿ ਅਗਰ ਤੁਹਾਨੂੰ ਕੋਈ ਹੋਰ ਵੀ ਐਲਰਜੀਜ਼ ਦੇ ਇਸ਼ੂਜ਼ ਹਨ, ਕੋਈ ਸੈਂਸਿਟੀਵਿਟੀ ਹੈ, ਤਾਂ ਤੁਸੀਂ ਉਹ ਚੈੱਕ ਕਰਾਓ। ਔਰ ਅਗਰ ਨਹੀਂ ਕਰਾਉਣਾ ਤਾਂ ਪਲੀਜ਼ ਥੋੜ੍ਹਾ ਕੇਅਰਫੁਲੀ ਇਹਦਾ ਇਸਤੇਮਾਲ ਕਰੋ। ਇੱਕ ਹੋਰ ਇਹਦੇ 'ਚ ਕੈਮੀਕਲ ਹੁੰਦਾ ਟਾਇਰਾਮੀਨ ਕੈਮੀਕਲ ਜਿਹੜਾ ਵੇ, ਉਹ ਸਾਰੇ ਲੋਕ ਜਿਨ੍ਹਾਂ ਨੂੰ ਉਹਦੇ ਤੋਂ ਸੈਂਸਿਟੀਵਿਟੀ ਹੁੰਦੀ ਉਸ ਕੈਮੀਕਲ ਤੋਂ, ਉਹਨਾਂ 'ਚ ਖਾਸ ਤੌਰ 'ਤੇ ਜੋ ਮਾਈਗ੍ਰੇਨ ਹੁੰਦਾ, ਜੋ ਇੱਕ ਟਾਈਪ ਹੈ ਸਿਰ ਦਰਦ ਦੀ, ਉਹ ਹੋ ਸਕਦੀ ਹੈ। ਅਤੇ ਇਸ ਲਈ ਕਿ ਤੁਸੀਂ ਉਹ ਸਾਰੇ ਲੋਕ ਵੀ ਇਹਦਾ ਇਸਤੇਮਾਲ ਜਿਹੜਾ ਬਹੁਤ ਜ਼ਿਆਦਾ ਦੇਖ ਕੇ ਇਹਦਾ ਇਸਤੇਮਾਲ ਕਰਨ। ਅਤੇ ਬਸ ਇਹ ਸਨ ਕੁਛ ਚੀਜ਼ਾਂ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸਨ, ਔਰ ਮੈਂ ਇਸ ਲਈ ਸ਼ੇਅਰ ਕਰਨਾ ਚਾਹ ਰਹੀ ਸਾਂ ਕਿਉਂਕਿ ਹਰ ਚੀਜ਼ ਜੋ ਹੈ ਉਹਦੇ ਜਿੱਦਾਂ ਫਵਾਇਦ ਹੁੰਦੇ ਨੇ ਉਹਦੇ ਨੁਕਸਾਨਾਤ ਵੀ ਹੁੰਦੇ ਨੇ, ਅਤੇ ਇਸ ਲਈ ਅਸਾਂ ਦੇਖਣਾ ਹੈ ਕਿ ਕਿਹੜੀ ਚੀਜ਼ ਸਾਨੂੰ ਸੂਟੇਬਲ ਹੈ ਔਰ ਕਿਹੜੀ ਸਾਨੂੰ ਸੂਟੇਬਲ ਨਹੀਂ ਹੈ। ਔਰ ਇੱਕ ਹੋਰ ਜੋ ਵਜ੍ਹਾ ਸੀ ਉਹ ਇਹ ਸੀ ਕਿ ਮੈਂ ਦੇਖਿਆ ਸੀ ਕਿ ਅਕਸਰ ਖਵਾਤੀਨ ਜਿਹੜੀਆਂ ਨਾ ਵੇਟ ਲੂਜ਼ ਕਰਨ ਵਾਸਤੇ ਲੈਮਨ ਜੂਸ ਤੋਂ ਐਮਟੀ ਸਟਮਕ ਲੈਣਾ ਸ਼ੁਰੂ ਕਰ ਦਿੰਦੇ ਨੇ, ਔਰ ਕੁਝ ਜ਼ਿਆਦਾ ਅਮਾਊਂਟ ਵਿੱਚ ਲੈ ਲੈਂਦੇ ਨੇ, ਅਤੇ ਅਕਸਰ ਇਹ ਦੇਖਿਆ ਗਿਆ ਕਿ ਉਹਨਾਂ ਦਾ ਵੇਟ ਲੂਜ਼ ਨਹੀਂ ਹੁੰਦਾ, ਲੇਕਿਨ ਉਹਨਾਂ ਨੂੰ ਕੀ ਹੋ ਜਾਂਦਾ ਕਿ ਉਹਨਾਂ ਨੂੰ ਅਕਸਰ ਜਿਹੜਾ ਸਟਮਕ ਅਲਸਰਸ ਬਣ ਜਾਂਦਾ ਨੇ। ਤੋ ਇਸੇ ਵਜ੍ਹਾ ਤੋਂ ਬਣਦੇ ਨੇ ਕਿਉਂਕਿ ਐਸਿਡਿਕ ਜਿਹੜੇ ਹੁੰਦੇ ਨੇ ਲੈਵਲਸ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਨੇ, ਔਰ ਜਿਹੜਾ ਸਟਮਕ ਹੁੰਦਾ ਉਹ ਇਤਨਾ ਜ਼ਿਆਦਾ ਟੋਲਰੇਟ ਨਹੀਂ ਕਰ ਸਕਦਾ ਕਿਉਂਕਿ ਆਲਰੇਡੀ ਉਧਰ ਬਹੁਤ ਐਸਿਡ ਹੁੰਦਾ। ਅਤੇ ਇਸ ਲਈ ਇਹ ਕਿ ਪਲੀਜ਼ ਇੱਕ ਤਾਂ ਤੁਸੀਂ ਜਦੋਂ ਵੀ ਕੋਈ ਮੇਜਰ ਚੇਂਜ ਕਰਨ ਲੱਗੋ ਆਪਣੀ ਡਾਈਟ ਵਿੱਚ, ਆਪਣੀ ਫਿਜ਼ੀਕਲ ਜੋ ਐਕਟੀਵਿਟੀ ਹੈ, ਅਤੇ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਡਾਕਟਰ ਨਾਲ
ਤੁਸੀਂ ਗੱਲ ਕਰ ਲਓ ਉਹਨਾਂ ਨੂੰ, ਕੰਸਲਟ ਕਰੋ, ਮਸ਼ਵਰਾ ਲੈ ਲਵੋ, ਕਿਉਂਕਿ ਜ਼ਾਹਿਰੀ ਗੱਲ ਹੈ ਉਹਨਾਂ ਦਾ ਨੌਲੇਜ ਜਿਹੜਾ ਤੁਹਾਡੇ ਤੋਂ ਜ਼ਿਆਦਾ ਹੈ, ਤਾਂ ਤੁਹਾਨੂੰ ਕੋਈ ਅੱਛਾ ਹੀ ਮਸ਼ਵਰਾ ਦੇਣ ਦਾ ਇਨਸ਼ਾ ਅੱਲਾਹ ਤਾਲਾ। ਔਰ ਜਦੋਂ ਵੀ ਕੋਈ ਮੇਜਰ ਚੇਂਜ ਅਗਰ ਤੁਸੀਂ ਡਾਕਟਰ ਕੋਲ ਨਹੀਂ ਜਾਣਾ ਤਾਂ ਪਲੀਜ਼ ਉਹਨੂੰ ਕੋਸ਼ਿਸ਼ ਕਰੋ ਕਿ ਤੁਸੀਂ ਥੋੜ੍ਹਾ ਥੋੜ੍ਹਾ ਜਿਹੜਾ ਵੇ ਉਹਦਾ चेंज होवे अपनी बॉडी आहिस्ता आहिस्ता और थोड़ा थोड़ा करके इंट्रोड्यूस करो। जैसे कि अगर तुसी लेमन जूस लेना तो उन्होंने डाइल्यूट करना है, और एक मैं देख रही थी एक बहुत अच्छे एक डॉक्टर से ऑनलाइन, तो उन्हें एक बहुत अच्छा मशवरा दिता है कि तुसी अगर लेमन वाटर पी रहे हो तो तुसी ਉਹਨੂੰ ਸਟ੍ਰॉ ਦੇ ਨਾਲ ਪੀ ਲਓ, ਤਾਂ ਕਿ ਉਹ ਜਿਹੜੇ ਤੁਹਾਡੇ ਲੈਮਨ ਜੂਸ ਉਹਦਾ ਤੁਹਾਡੇ ਜਿਹੜੇ ਦਾਂਤ ਵਗੈਰਾ ਨੇ ਉਹਨਾਂ 'ਤੇ ਅਸਰ ਨਾ ਹੋਏ। ਉਹਦੇ ਨਾਲ ਇਹ ਫਿਰ ਹੋਏਗਾ ਕਿ ਉਹ ਡਾਇਰੈਕਟਲੀ ਨੀਚੇ ਚਲਾ ਜਾਏਗਾ ਅਤੇ ਥਰੋਟ ਇਰੀਟੇਸ਼ਨ ਜਿਹੜੀ ਹੈ ਗਲੇ ਦੇ ਪਿੱਛੇ ਉਹ ਵੀ ਥੋੜ੍ਹੀ ਜਿਹੜੀ ਹੈ ਥੋੜ੍ਹੀ ਘੱਟ ਹੋਏਗੀ। ਅਦਰਵਾਈਜ਼ ਇਹ ਕਿ ਲੀਮੂ ਬਹੁਤ ਅੱਛਾ ਹੁੰਦਾ ਹੈ, ਖਾਸ ਤੌਰ 'ਤੇ ਜਿਨ੍ਹਾਂ ਲੋਕਾਂ ਨੂੰ ਐਲਰਜੀਜ਼ ਵਗੈਰਾ ਹੁੰਦੀਆਂ ਨੇ ਉਹਦੇ ਵਿੱਚ ਵੀ ਬਹੁਤ ਅੱਛਾ ਹੁੰਦਾ, ਕਿਉਂਕਿ ਐਂਟੀ ਹਿਸਟਾਮਿਨ ਹੁੰਦਾ ਹੈ, ਐਲਰਜੀਜ਼ ਨੂੰ ਘੱਟ ਕਰਦਾ। ਲੇਕਿਨ ਅਗੇਨ ਇਵੇਂ ਕਿ ਇਹਦਾ ਇਸਤੇਮਾਲ ਬਹੁਤ ਸੋਚ ਸਮਝ ਕੇ ਔਰ ਬਹੁਤ ਮਿਆਨਾ ਰਵੇਜ ਕਰਨਾ ਹੈ, ਇਹਦਾ ਵੀ ਔਰ ਹਰ ਚੀਜ਼ ਦਾ। ਔਰ ਮੈਂ ਆਪਣੀ ਨੈਕਸਟ ਵੀਡੀਓ ਸ਼ੇਅਰ ਕਰਾਂਗੇ, ਇੱਕ ਦੋ ਆਈਡੀਆਜ਼ ਸ਼ੇਅਰ ਕਰਾਂਗੇ ਇਨਸ਼ਾ ਅੱਲਾਹ ਤਾਲਾ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਅੱਛੇ ਤਰੀਕੇ ਨਾਲ इस्तेमाल कर सकते हैं इंशा अल्लाह ताला। और एक होर चीज़ है कि अच्छी इन्फॉर्मेशन जी ज़रूर शेयर करनी चाहिए, इसलिए कि तुसी ज़रूर शेयर करना फैमिली फ्रेंड्स के नाल। और अगर कोई सवाल हो तो ज़रूर पूछ लेना नीचे कॉमेंट्स बॉक्स में, मेरा ईमेल आईडी मेरे डिस्क्रिप्शन बॉक्स होएगा। और मिलने अपनी अगली वीडियो।